मैं बोर्ड लाया जी नवजोत सिंह सिद्धू तो नवजोत कौर सिद्धू जी का, उस लिखा है बबर शेर एक ही होंगे है। पंजाब के हालात देखते हुए भी इन्ने क माड़े हालात करते पंजाब के, पंजाब साडा एक सोड़ियां दी सोने दी चिड़िया कहा जाता सीगा पहला, भी अज के हालात इन्ने माड़े करते गए 3 लाख करोड़ का कर्जा पंजाब ते चढ़ गया, भी उन्हूं देखते हुए मैं लाया भी बबर शेर नूं थोनू पंजाब च लियाना चाहिए तो लैके आओ ताकि अगर पंजाब के हालात वधिया बनाने हैं, बेरोज़गारी खत्म करनी है, भी लोगों नूं रोज़गार देना, मुंडियां नूं रोज़गार देना, जिहड़े बाहर जा रहे हैं उन्होंने रोकना, पंजाब नूं खुशहाल बनाना, तो नवजोत सिंह सिद्धू ही चाहिए और 25-75 वाले हिस्से वाले नहीं चाहिए सानू। हर एक पंजाब का बंदा कहिंदा कि नवजोत सिंह सिद्धू लैके आओ, पढ़िया लिखिया सूझवान ईमानदार आही बंदे चाहिए है, भी वो चोर चकारी वाले नहीं, माफिया राज नहीं चाहिए जिहड़े पंजाब नूं लुट के खा गए। अज पंजाब दे नवजोत सिंह सिद्धू 4.5 साल क्यों चुप रहे? देखो जी, इन्हां नूं मंत्री बनाया फिर खोलिया गया, क्यों खोलिया गया? क्योंकि वो हालात बैटर कर रहे थे पंजाब के, तो जिहड़े करप्शन वाले लोग ने उन्होंने ये वधिया नहीं लग्या, भी तद करके इन्हां नूं हटाता, खुड्डे लैन लाता, ये जो वधिया करते हैं तो इन्हां नूं खुड्डे लैन ला देंदे है, तद करके पंजाब मेरे वर्गे नौजवान नवजोत सिंह सिद्धू तो नवजोत कौर सिद्धू नाल खड़े हाँ सी ते खड़े रहांगे। पूरे किन्ने पोस्टर है लुधियाणे शहर च लगाए ने ते किन्ने लगा रहे हो? देखो जी, पोस्टर की गल है भी जिथे तक फिलहाल तो दुगरी च लाए हैं जी, मैं ये लोड़ पई लुधियाने की पंजाब च कि पूरे देश से भी लावांगे सिद्धू के फेवर से जिथे तक लोड़ पई है। हालातों नूं देखते हुए सिर्फ सिद्धू ही पंजाब के हालात नूं सही कर सकता, बहुत माड़े हालात हो चुके हैं, तद करके नवजोत सिंह सिद्धू ही चाहिए सानूं। आणगे जी पार्टी इन्हां नूं लैके आओ, पार्टी नाल मेरा कोई लेना देना नहीं किसी नाल, पोलीटिकल पार्टी नाल मैं सिर्फ एक सपोर्टर एज अ सपोर्टर नवजोत सिंह सिद्धू का। मैं अपना वोट लाया जी, अपना एक फ्रीडम ऑफ स्पीच जो मेरे को हक हैगा वो मद्देनज़र मैं इन्हां दे नाल सपोर्ट से खड़े भी तद करके मैं लाया जी, तो मैं तो मेरे अंदरों यही इच्छा हैगी है भी ये बनन कुछ CM बनन, पंजाब के हालात बैटर करेंगे, डेफिनेटली करेंगे। ਜਿਵੇਂ ਵਿਰੋਧੀ ਇਹਨਾਂ ਦੇ ਖਿਲਾਫ ਆ ਨਵਜੋਤ ਸਿੰਘ ਸਿੱਧੂ ਦੇ ਖਿਲਾਫ, ਉਸ ਤੋਂ ਬਾਅਦ ਕਾਂਗਰਸ ਦੇ ਵਿੱਚ ਆਪਣੇ ਬੰਦੇ ਇਹਨਾਂ ਦੇ ਖਿਲਾਫ ਆ, ਜੇ ਤੜ ਪੋਟਰ ਰਹਿ ਕੇ ਤੁਹਾਨੂੰ ਫੋਨ ਕਰਨਗੇ ਤਾਂ ਕੋਈ ਗੱਲਬਾਤ ਇੱਦਾਂ ਦੀ? ਮੈਂ ਕਹਿੰਦਾ ਡਰਦਾ ਜੀ ਕਿਸੇ ਤੋਂ, ਮੈਂ ਕਿਸੇ ਕਿਸੇ ਦੇ ਬੱਟਾਂ ਥੋੜ੍ਹੀ ਮਾਰਿਆ ਜੀ, ਕਿਸੇ ਦੇ ਅਗੇਂਸਟ ਥੋੜ੍ਹੀ ਲਾਇਆ ਜੀ, ਮੈਂ ਆਪਣੇ ਦਿਲ ਦੀ ਗੱਲ ਸੁਣੀ, ਫੇਵਰ 'ਚ ਲਾਇਆ ਵੀ। ਦੇਖੋ ਜੀ, ਇਹ ਮਿਰਚੀ ਤਾਂ ਉਹਨਾਂ ਨੂੰ ਲੱਗਣੀ ਹੈ ਜਿਹੜੇ ਕਰਪਟ ਬੰਦੇ ਨੇ, ਜਿਹੜੇ ਵਧੀਆ ਬੰਦੇ ਨੇ, ਜਿਹੜੀ ਪੰਜਾਬ ਦੀ ਭਲਾਈ ਮੰਗਦੇ ਆ, ਵੀ ਉਹਨਾਂ ਨੂੰ ਤਾਂ ਖੁਸ਼ੀ ਹੋਊਗੀ ਵੀ ਇਹ ਲੱਗਿਆ ਵੋਟ, ਵੀ ਜਿਹੜੇ ਕਰਪਟ ਬੰਦੇ ਨੇ ਜਿਨ੍ਹਾਂ ਦੀ ਜੇਬਾਂ 'ਚੋਂ ਨੋਟ ਨਿਕਲ ਜਾਣੇ ਆ ਵਾਪਸ ਆਉਣੇ, ਜਿਨ੍ਹਾਂ ਨੂੰ ਜੇਲ੍ਹਾਂ ਨੂੰ ਸਿੱਟਣਾ ਨਵਜੋਤ ਸਿੰਘ ਸਿੱਧੂ ਅਗਰ ਬਣ ਗਿਆ ਤਾਂ ਉਹਨਾਂ ਨੂੰ ਡਰ ਹੈ ਵੀ ਉਹੀ ਇਹਨਾਂ ਦੇ ਰਾਜ ਬੇੜੀਆਂ ਸਿੱਟਦੇ ਆ ਵੀ ਇਹ ਬਣੇ ਨਾ ਕੁਛ ਵੀ। ਲੇਕਿਨ ਮੈਂ ਮੇਰਾ ਵਿਸ਼ਵਾਸ ਹੈ ਵੀ ਹਾਈਕਮਾਂਡ ਜਿਹੜਾ ਕਾਂਗਰਸ ਪਾਰਟੀ ਦਾ ਉਹ ਡੈਫੀਨੇਟਲੀ ਇਹਨਾਂ ਨੂੰ ਹੱਥ ਪੱਕੇ ਕਰਕੇ ਭੇਜੂਗਾ ਔਰ ਅਸੀਂ ਨਾਲ ਖੜਾਂਗੇ ਕਿਸੇ ਪਾਰਟੀ ਨਾਲ। ਕੋਈ ਮੈਂ ਪਾਰਟੀ 'ਚ ਨਹੀਂ ਜਾਣਾ, ਕਿਸੇ ਨਾਲ ਮੈਂ ਖੜਦਾ ਨਹੀਂ, ਲੇਕਿਨ ਨਵਜੋਤ ਸਿੰਘ ਸਿੱਧੂ ਤਾਂ ਨਵਜੋਤ ਕੌਰ ਸਿੱਧੂ ਨਾਲ ਖੜੇ ਹਾਂ, ਖੜਾ ਰਹਾਂਗੇ ਪੱਕਾ। ਦੇਖੋ, ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਸਰਦਾਰ ਨਵਜੋਤ ਸਿੰਘ ਸਿੱਧੂ ਸਾਡੇ ਪੰਜਾਬ ਦੇ MLA ਨੇ, ਮਿਨਿਸਟਰ ਰਹੇ ਨੇ। ਜਿਹੜਾ ਵੀ ਕੋਈ ਫੈਸਲਾ ਸਾਡੀ ਹਾਈ ਕਮਾਂਡ ਲੈਂਦੀ ਹੈ, ਮਾਨਯੋਗ ਸੋਨੀਆ ਗਾਂਧੀ ਜੀ, ਪ੍ਰਿਯੰਕਾ ਜੀ, ਰਾਹੁਲ ਜੀ, ਉਹ ਸਮੁੱਚੀ ਕਾਂਗਰਸ ਨੂੰ ਮਨਜ਼ੂਰ ਹੋਏਗਾ। ਜਿੱਥੋਂ ਤੱਕ ਸਰਦਾਰ ਨਵਜੋਤ ਸਿੰਘ ਸਿੱਧੂ ਦਾ ਸੰਬੰਧ ਹੈ, ਜੇ ਉਹਨਾਂ ਨੂੰ ਪ੍ਰਧਾਨ ਬਣਾਇਆ ਜਾਂਦਾ ਹੈ, ਸਮੁੱਚੀ ਕਾਂਗਰਸ ਉਹਨਾਂ ਦੀ ਪ੍ਰਧਾਨਗੀ ਦੇ ਵਿੱਚ ਕੰਮ ਕਰੇਗੀ। ਅੱਛਾ ਸਰ, ਕੈਪਟਨ ਇੱਕ ਹੀ ਹੁੰਦਾ? ਦੇਖੋ, ਇਹਦੇ ਵਿੱਚ ਕਿਹੜੀਆਂ ਦੋ ਰਾਵਾਂ ਨੇ, ਕਿਹੜੀ ਟੀਮ 'ਚ ਕੈਪਟਨ ਦੋ ਹੁੰਦੇ ਨੇ, ਵਾਈਸ ਕੈਪਟਨ ਤਾਂ ਹੁੰਦਾ, ਕੈਪਟਨ ਤਾਂ ਇੱਕੋ ਹੀ ਹੁੰਦਾ। ਸਰ, ਅੱਜ ਲੁਧਿਆਣਾ ਸ਼ਹਿਰ 'ਚ ਪੋਸਟਰ ਲੱਗੇ ਨੇ ਬੱਬਰ ਸ਼ੇਰ ਸਿੱਧੂ। ਦੇਖੋ, ਇਹ ਜਿਹੜੇ ਪੋਸਟਰਾਂ ਦੀ ਜਿਹੜੀ ਹੈ ਨਾ, ਮੈਂ ਇਸ ਰਾਜਨੀਤੀ 'ਚ ਨਹੀਂ ਪੈਣਾ ਚਾਹੁੰਦਾ। ਹਰ ਬੰਦੇ ਦੀ ਇੱਕ ਆਪਣੀ ਇੰਡੀਵਿਜੁਅਲਿਟੀ ਹੈ, ਕਿਸੇ ਦੀ ਕੋਈ ਲਾਈਕਿੰਗ ਹੈ, ਕਿਸੇ ਦੀ ਕੋਈ ਲਾਈਕਿੰਗ ਹੈ, ਸੋ ਇਹ ਪੋਸਟਰ ਵਾਰ ਦੇ ਉੱਤੇ ਮੈਂ ਕਿਸੇ ਤਰ੍ਹਾਂ ਦਾ ਵੀ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ। ਲੋਕ ਕਹਿ ਰਹੇ ਨੇ ਕਿ ਜਿਨ੍ਹਾਂ ਨੇ ਪੋਸਟਰ ਲਗਵਾਏ ਨੇ ਉਹ ਕਹਿ ਰਹੇ ਨੇ ਕਿ ਇਸ ਵੇਲੇ ਹਾਲਾਤ ਜਿਹੜੇ ਪੰਜਾਬ ਦੇ ਨੇ ਉਹਨਾਂ ਨੂੰ ਸਿਰਫ ਨਵਜੋਤ ਸਿੰਘ ਸਿੱਧੂ ਹੀ ਠੀਕ। ਦੇਖੋ, ਇਹ ਤਾਂ ਜਾਂ ਰਾਹ ਪੈ ਜਾਣੀ ਹੈ ਜਾਂ ਵਾਹ ਪੈ ਜਾਣੀ ਹੈ, ਜਾਂ ਵਾਹ ਪੈ ਜਾਣੀ ਹੈ ਜਾਂ ਰਾਹ ਪੈ ਜਾਣੀ ਹੈ, ਜਿੱਧਰਲੇ ਪਾਸੇ ਮਰਜ਼ੀ ਲੈ ਲਓ। ਮਤਲਬ ਨਹੀਂ, ਇਹ ਤਾਂ ਹੁਣ ਦੇਖੋ ਹਰ ਬੰਦੇ ਦੀ ਆਪੋ ਆਪਣੀ ਪਰਫੋਰਮੈਂਸ ਹੈ, ਤਾਂ ਹੁਣ ਪਰਫੋਰਮੈਂਸ 'ਤੇ ਜਾ ਕੇ ਹੀ ਲੋਕਾਂ ਨੇ ਸਾਰਾ ਕੁਝ ਕਰਨਾ ਨਾ। ਅਗਰ ਗਿੱਲ ਹਲਕੇ 'ਚ ਮੈਨੂੰ ਲੋਕਾਂ ਨੇ ਚੁਣਿਆ ਅਤੇ ਮੇਰੀ ਜੇ ਗਿੱਲ ਹਲਕੇ ਦੇ ਵਿੱਚ ਪਰਫੋਰਮੈਂਸ ਹੋਏਗੀ ਤਾਂ ਮੈਨੂੰ ਲੋਕ ਦੁਬਾਰਾ ਵੀ ਲੈ ਕੇ ਆਉਣਗੇ। ਕਹਿਣ ਦਾ ਮਤਲਬ ਕਿ ਜੇ ਸਿੱਧੂ ਸਾਹਿਬ ਪ੍ਰਧਾਨ ਭਾਵੇਂ ਬਣ ਜਾਣ ਪਰ ਪਰਫੋਰਮੈਂਸ ਦੇ ਹਰ ਇੱਕ ਦੀ, ਦੇਖੋ ਹਰ ਪੋਲੀਟੀਕਲ ਪਾਰਟੀ ਦੀ ਪਰਫੋਰਮੈਂਸ ਆਉਣੀ ਹੈ, ਹਰ ਇੱਕ ਇੰਡੀਵਿਜੁਅਲ ਦੀ ਪਰਫੋਰਮੈਂਸ ਆਉਂਦੀ ਹੈ, ਇਹ ਤਾਂ ਲੋਕਾਂ ਦੀ ਲਾਈਕਿੰਗ ਡਿਸਲਾਈਕਿੰਗ ਹੈ। ਸਰ, ਖੁਸ਼ ਹੋ? ਮੈਂ ਤਾਂ ਹਮੇਸ਼ਾ ਹੀ ਖੁਸ਼ ਹਾਂ, ਦੱਸੋ ਕਹਿੰਦੇ ਖੁਸ਼ ਹੋ? ਇਹ ਤਾਂ ਸਵਾਲ ਤੁਹਾਨੂੰ ਮੈਨੂੰ ਕਰਨਾ ਹੀ ਨਹੀਂ ਚਾਹੀਦਾ, ਮੈਂ ਤਾਂ ਹਰ ਹਾਲ 'ਚ ਖੁਸ਼ ਹਾਂ।